अहम खबर आपको आगाह करते चले सरगोधा से, जहां इलेक्ट्रॉनिक मीडिया क्लब के मोहम्मदी दस्तरखान पर चेयरमैन पर्सनैलिटी ग्रूमिंग स्कूल मिर्जाती क़यामत साहब की जानिब से शानदार इस्तकबाल किया गया। इस हवाले से मज़ीद जानते हैं उसकी नुमाइंदा रिहा जट की इस रिपोर्ट में। जी तो नाज़रीन, मैं थोड़ी आपकी होस्ट रिहा जट। नाज़रीन, पर्सनैलिटी ग्रूमिंग स्कूल के चेयरमैन मेरे नाल मौजूद है मिर्जा अतीकुर रहमान, जो कि आज मोहम्मदी दस्तरखान दे खसूसी मेहमान बने हैं। इन्ना को जानने हैं इन्होंने इत्थे आके किद्दां दा फील होया वा। अस्सलाम वालेकुम। वालेकुम सलाम बेटा जी, की हाल चाल है? ठीक है जी, अल्हम्दुलिल्लाह मैं ठीक हां, तुसी सुनाओ तुसी कैसे हो? बेटा मैं बिल्कुल ठीक हां, मैंने तुसी पंजाब दी याद ताजा करा दी थी पंजाबी चाजी, मैं तुहाडे नाल मुखातब हां, मैं मैनूं बड़ी खुशी हो रही है कि तुसी अज मेरा इंटरव्यू लैण लगे हो। ਤੇ ਮੈਨੂੰ ਤੁਸੀਂ ਇਹ ਦੱਸੋ ਤੁਹਾਨੂੰ ਮੁਹੰਮਦੀ ਦਸਤਰਖਾਨ ਤੇ ਆ ਕੇ ਕਿੱਦਾਂ ਦਾ ਫੀਲ ਹੋਇਆ ਵਾ? ਤੇ ਬੇਟਾ ਇਹ ਤੇ ਬੜਾ ਜ਼ਬਰਦਸਤ ਕੰਮ ਹੈ, ਇਹ ਤੇ ਸਾਬਕ ਰਾਮ ਦੀ ਯਾਦ ਤਾਜ਼ਾ ਦਿਲਾ ਦਿੱਤੀ ਹੈ ਸੈਫਰ ਰਹਿਮਾਨ ਭਾਈ ਨੇ, ਜਿਹੜਾ ਨਾ ਇਹ ਤੇ ਅੱਲਾਹ ਤਾਲਾ ਨੂੰ ਇਹ ਚੀਜ਼ ਤੇ ਬੜੀ ਪਸੰਦ ਹੈ। ਤੇ ਦਰਦੇ ਦਿਲ ਕੇ ਵਾਸਤੇ ਪੈਦਾ ਕੀਆ ਇਨਸਾਨ ਕੋ, ਵਰਨਾ ਤਾਤ ਕੇ ਲਈ ਕੁਛ ਕੰਮ ਨਾ ਥੇ ਕਰੋ ਪਿਆ, ਸ਼ਾਇਰ ਨੇ ਐਵੇਂ ਤੇ ਨਹੀਂ ਆਕਿਆ ਨਾ, ਠੀਕ ਹੈ ਨਾ ਬੇਟਾ? ਇਨਸਾਨ ਨੂੰ ਇਹ ਦਰਦੇ ਦਿਲ ਮਹਿਸੂਸ ਕਰਨ ਵਾਲੇ ਲੋਕ ਨੇ, ਤੇ ਭੁੱਖੇ ਲੋਕਾਂ ਨੂੰ ਖਾਣਾ ਖਿਲਾ ਰਹੇ ਨੇ, ਉਹਨਾਂ ਦੇ ਪੇਟ ਨਵਾਲਾ ਪਾ ਰਹੇ ਨੇ, ਤੇ ਅਲਹਮਦੁਲਿਲਾ ਅੱਲਾਹ ਤਾਲਾ ਇਹਨਾਂ ਤੋਂ ਬੜਾ ਰਾਜ਼ੀ ਹੈ, ਬੜਾ ਕੁਛ ਅੱਲਾਹ ਪਾ ਕੇ ਇਹਨਾਂ ਤੋਂ, ਬੇਟਾ ਬੜਾ ਅੱਛਾ ਕੰਮ ਕਰ ਰਹੇ ਨੇ, ਵੈਰੀ ਗੁੱਡ ਫਰੈਂਡ। ਅੱਛਾ ਤੇ ਸਰਗੋਧਾ ਦੀ ਮਾਂ ਵਾਸਤੇ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ? ਹਾਂ ਬੇਟਾ, ਮੈਸੇਜ ਤੇ ਬੜੇ ਨੇ ਸਰਗੋਧਾ ਦੀ ਮਾਂ ਵਾਸਤੇ, ਠੀਕ ਹੈ ਨਾ, ਲੇਕਿਨ ਮੈਂ ਇੱਕ ਪੈਗਾਮ ਦੇਵਾਂਗਾ ਕਿ ਇਸ ਵਕਤ ਦੇ ਤਕਾਜ਼ਾ ਜਿਹੜਾ ਨਾ, ਵਕਤ ਦਾ ਤਕਾਜ਼ਾ ਹੈ ਕਿ ਜਿਸ ਤਰ੍ਹਾਂ ਇਸਰਾਈਲ ਨੇ ਹਮਲਾ ਕੀਤਾ ਹੈ ਫਲਸਤੀਨ ਤੇ, ਕਿ ਜਿੱਥੇ ਉੱਥੇ ਤਨਾਜ਼ਾ ਸ਼ੁਰੂ ਹੋਇਆ, ਉਹਨਾਂ ਦੀ ਕਾਮਯਾਬੀ ਵਾਸਤੇ ਸਾਨੂੰ ਸਾਰਿਆਂ ਨੂੰ ਦੁਆ ਕਰਨੀ ਚਾਹੀਦੀ ਹੈ। ਅਗਰ ਚਲੋ ਅਸੀਂ ਉੱਥੇ ਜਾ ਕੇ ਉਹਨਾਂ ਦੀ ਮਦਦ ਨਹੀਂ ਕਰ ਸਕਦੇ, ਕਮ ਅਜ਼ ਕਮ ਸਾਡਾ ਇਮਾਨੀ ਤਕਾਜ਼ਾ ਬਣਦਾ ਹੈ ਕਿ ਨਮਾਜ਼ ਪੜ੍ਹ ਕੇ ਹਮ ਉਹਨਾਂ ਵਾਸਤੇ ਦੁਆ ਤੇ ਕਰ ਸਕਦੇ ਹਾਂ। ਇਹ ਬਾਰੀ ਤਾਲਾ ਉਹਨਾਂ ਦੀ ਜਾਨ ਮਾਲ ਆਪ ਦੀ ਹਿਫਾਜ਼ਤ ਫਰਮਾ। ਇਸ ਵੇਲੇ ਬੜੀ ਪਰੇਸ਼ਾਨੀ 'ਚ ਨੇ, ਉਹ ਬੜੀ ਦੁੱਖ ਤਕਲੀਫ ਵਿੱਚ ਨੇ, ਅੱਲਾਹ ਪਾਕ ਇਨਸ਼ਾਅੱਲਾ ਉਹਨਾਂ ਨੂੰ ਕਾਮਯਾਬੀ ਦੇਗਾ। ਯਹੂਦ ਅਨੁਸਾਰਾ ਇਨਸ਼ਾਅੱਲਾ ਨਾਕਾਮ ਹੋਣਗੇ, ਕੋਈ ਸ਼ੱਕ ਨਹੀਂ ਉਹ ਨਾਕਾਮ ਹੋਣਗੇ, ਅੱਲਾਹ ਪਾਕ ਦੀ ਗਾਇਬੀ ਮਦਦ ਆਏਗੀ। ਮੇਰੀ ਢੇਰ ਸਾਰੀਆਂ ਦੁਆਵਾਂ ਨੇ, ਅੱਲਾਹ ਪਾਕ ਉਹਨਾਂ ਦੀ ਹਿਫਾਜ਼ਤ ਫਰਮਾਏ। ਜੀ ਤੇ ਨਾਜ਼ਰੀਨ, ਇਹਨਾਂ ਦਾ ਸਰਗੋਧਾ ਵਾਸਤੇ ਵੀ ਇਹੀ ਮੈਸੇਜ ਸੀ ਕਿ ਫਲਸਤੀਨੀਆਂ ਵਾਸਤੇ ਦੁਆ ਕਰਨੀ ਚਾਹੀਦੀ ਆ, ਕਿਉਂਕਿ ਤੁਹਾਡਾ ਇਮਾਨ ਪੁਖਤਾ ਵਾ ਤੇ ਤੁਸੀਂ ਆਪਣੀਆਂ ਦੁਆਵਾਂ ਚ ਉਹਨਾਂ ਨੂੰ ਵੀ ਯਾਦ ਕਰ ਸਕਦੇ ਹੋ। ਆਪਣੀ ਹੋਸਟ ਨੂੰ ਤੋਂ ਇਜਾਜ਼ਤ, ਅੱਲਾਹ ਹਾਫਿਜ਼।